प्रभ की उस्तत करह संत मीत सावधान एकागर चीत। गरीब नवाज धन गुरु अर्जन देव जी महाराज इत्थे वचन कर रहे ने सारिआं नूं सांझे तौर ते आवाज मार के ऐ संत जनो ऐ मेरे मित्रो महाराज सारिआं नूं कह रहे ने आपां नूं कहिंदे प्रभ की उस्तत करह संत मीत। ऐ मित्रो ऐ संत जनो प्रभु की उस्तत करनी करो प्रभु की वडियाई करो। उस्तत तों भाव हुंदा जस करना उहदी कीर्ति करनी वाहवा करनी। क्योंकि सानू बाणी दे विच तुसीं रोज़ दे पढ़न वाले हो महाराज ने सैकड़े थावां ते इही गल आखी है भी उस्तत करनी है प्रभु की परमात्मा की वडियाई करो। इत्थे जिवें प्रभु की उस्तत करो संत मीत पर नाल दी नाल महाराज कहिंदे देखियो किते किसे मनुख की उस्तत दे विच नहीं पैणा किते राजे महाराजे की किते दुनिया की वडियाई दे विचों तुहानूं कुछ भी प्राप्त नहीं होवेगा। ते महाराज सच्चे पातशाह जी ने जिथे भी बाणी चाख्या उत्थे उस्तत प्रभु की है परमात्मा की है। ते महाराज सच्चे पातशाह कहिंदे ने प्रभु की उस्तत दूजी गल और करनी किवें इहदे नाल संबंधित ही वचन है वह करनी है सावधान होके ऐन अलर्ट होके सुचेत होके एकागर चित ऐन एकागर चित होके एकागर चित भाव हुंदा है निशाना बिन के कोई काम करना ठाण के कोई काम करना बद्दा चट्टी नहीं यह नहीं भी मेरा तो मन नहीं मानता पर मैं किसी के कहते कर रहा जब मैं करना पै रहा है। महाराज कहिंदे सावधान होके ऐन एकागर चित होके करना ठाण के करनी है उस प्रभु की वडियाई परमात्मा का जस करना ये बहुत बड़िया प्राप्तियां होनगियां। उस्तत प्रभ की करो महाराज कहिंदे प्रभ की करो संत मीत। इत्थे आपां बाणी च थोड़े जे बदलवे शब्दों के पढ़ते हाँ जिथे महाराज अपने मन में संबोधन होकर भी कहते हैं भी ऐ मेरे मन परमात्मा की उस्तत करनी कर। पता है की है जो बंदा कोई परमात्मा की उस्तत करन लग जाता है वडियाई करन लग जाता है सब तो वड्डी खेड यह वापरती है भी वह दुनिया की वडियाई करन अपने आप हट जाता कल्ली वडियाई ही नहीं करता वह फिर किसी की निंदा चुगली भी नहीं करता है इन्होंने चक्करों चो बाहर निकल जाता बिल्कुल वो सिर्फ ते सिर्फ परमात्मा के गुण गाँवदा है परमात्मा की वडियाई करता है। तो उस्तत निंदा दो ते आगे जिहड़ा हैगा ना जिवें गुरु तेग बहादुर साहब महाराज ने अपनी पावन बाणी च वचन किए ने वह दुनिया की उस्तत ही है दुनिया की निंदा वह त्याग देंदा है। उस्तत ते निंदा उस्तत निंदा दो त्याग है खोज है पद निर्वाणा जन नानक के खेल कठन है किनू गुरमुख जाना जेडे बचन ने उत्थे उस्तत ही भाव किसी की निंदा चुगली दे विचों पैंदे ही नहीं वह कहिंदा भी आपां मालक दे गुण गाउणे ने परमात्मा की वाहवा करनी है परमात्मा की वडियाई करनी है। मनुख की वडियाई तो तदों करिए जो परमात्मा की वडियाई पूरी हो जाए जो परमात्मा के सारे गुण गा लै जाण उहदी उस्तत हो जाए भी हुण उहदी बथेरी उस्तत हो गई तो हुण मनुख की तो जां फिर मनुख की उस्तत करन तो बाद मनुख फिर परमात्मा वाले पासे। पर इत्थे महाराज ने जिहड़ा इशारा किया कहिंदे जदों कोई सावधान हो के एकागर चित हो के उहदी वडियाई करता फिर उहदी उस्तत ही जिहड़ी है वह अपने कोई निजी मुफाद लई नहीं हुंदी जिहड़ी बाहरली दुनिया की उस्तत आपां उसे बंदे की उस्तत ही करदे हां जी तो आपां नूं कुछ मिलदा होवे ते कई वारी गलत बंदियां दी भी आपां जाणबुझ के उस्तत करदे हां जे आखो भी इह बंदा जी तुसीं उस्तत ही करदे हो इन्ना लायक तां है ही नहीं दुनिया जानती है फिर आप भी कहने भी कोई नहीं उस्तुति करके तो काम लेना पा जो उस्तुति नहीं करेंगे नहीं अपना काम कोई नहीं करना अपना काम हल नहीं मसला हल नहीं होना ते जान बुझ के पता होने के बावजूद भी मैं बेनती होर करा भी प्रभु कित अपनी इस तरह की उस्तुति की इच्छा भी नहीं रखता जिवें बाकी दुनिया रखती है ये सानू महाराज कहते ये तुहाडा फायदा होना प्रभु नू जिहड़े बंदे उस्तुत नहीं करते सवाल यह नहीं भी वह परमात्मा खुश होंदा जे नहीं उस्तुत करते तो उन्होंने कहना उन्हें कुछ देना बंद करता वह तो सुभाव ही ऐसा है वह तो एडे फराक दिल का मालिक है एडा विशाल हिरदे का मालिक है उन्होंने तो तमा ही नहीं है तिल मात्र भी तमा नहीं उन्होंने कोई मेरी वडियाई करे कोई मेरी उस्तुति करे कोई मेरा जस गाए जो कोई नाराज नहीं होंगे जो कोई निंदा करता पर मनुख का फर्ज है। गुरु साहब ने बाणी च सानू तमाम थावां ते समझाया है वह तो अपने हिसाब न चल रहा है उस्तुति करने के साडा बहुत वड्डा फायदा हो जाएगा
ਸਾਨੂੰ ਇਹਦਾ ਬਹੁਤ ਵੱਡਾ ਜਿਹੜਾ ਲਾਭ ਹੋਏਗਾ ਪਰ ਨੁਕਸਾਨ ਵੀ ਜਿਹੜਾ ਸੀ ਉਹਦੇ ਵਿੱਚ ਸਾਡਾ ਹੀ ਹੈ ਪਰਮਾਤਮਾ ਨਫੇ ਨੁਕਸਾਨ ਤੋਂ ਵੀ ਬਾਹਰ ਹੈ ਸਾਡੇ ਉਸਤਤ ਕਰਨ ਨਾਲ ਉਹਨੂੰ ਕੋਈ ਨਫਾ ਨਹੀਂ ਸਾਡੀ ਨਿੰਦਿਆ ਕਰਨ ਨਾਲ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ ਤੇ ਜੇ ਇਸ ਤਰ੍ਹਾਂ ਦਾ ਹੁੰਦਾ ਸ਼ਾਇਦ ਬਹੁਤ ਵੱਡਾ ਹਿੱਸਾ ਦੁਨੀਆ ਦਾ ਨਾਸਤਕ ਹੈ ਜਿਹੜੇ ਪਰਮਾਤਮਾ ਨੂੰ ਵੀ ਗਾਲਾਂ ਕੱਢਣ ਤੱਕ ਚਲੇ ਗਏ ਨੇ ਪਰਮਾਤਮਾ ਦੀ ਹੋਂਦ ਨੂੰ ਵੀ ਚੈਲੰਜ ਕਰ ਰਹੇ ਨੇ ਕਿੰਨੇ ਲੋਕ ਨੇ ਗੁਰੂ ਕੀ ਸੰਗਤ ਅੱਜ ਵੱਡ ਲੈਵਲ ਤੇ ਦੇਖੋ ਨਾਸਤਿਕਤਾ ਵੱਧਦੀ ਜਾ ਰਹੀ ਹੈ ਲੋਕ ਨਾਸਤਿਕ ਹੁੰਦੇ ਜਾ ਰਹੇ ਨੇ ਤੇ ਕਾਰਨ ਕੀ ਹੈ ਪਰਮਾਤਮਾ ਦੀ ਹੋਂਦ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਕਹਿੰਦੇ ਰੱਬ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ ਸ੍ਰਿਸ਼ਟੀ ਨੂੰ ਕੌਣ ਚਲਾ ਰਿਹਾ ਕਿਵੇਂ ਚੱਲ ਰਹੀ ਹੈ ਇਹਦੇ ਤੇ ਵੱਖਰਾ ਇੱਕ ਉਹਨਾਂ ਦਾ ਜਿਹੜਾ ਸੀਗਾ ਥਾਟ ਹੈ ਉਹਨਾਂ ਦੇ ਆਪਣਾ ਵੱਖਰਾ ਸੋਚ ਹੈ ਉਹਨਾਂ ਦੀ ਪਰ ਉਹ ਇਸ ਚੀਜ਼ ਤੋਂ ਤੁਸੀਂ ਕਿਸੇ ਵੀ ਮਤ ਵਿੱਚ ਲੈ ਲਓ ਤੁਹਾਨੂੰ ਪਤਾ ਲੱਗੇਗਾ ਵੀ ਕਿਸ ਤਰੀਕੇ ਦੀ ਨਾਸਤਿਕਤਾ ਵੱਧ ਰਹੀ ਹੈ ਜਿਹੜੀ ਨਵੀਂ ਜਨਰੇਸ਼ਨ ਹੈ ਨਵੀਂ ਪੀੜ੍ਹੀ ਹੈ ਉਹ ਕਿਵੇਂ ਧਰਮ ਤੋਂ ਬਾਗੀ ਹੋ ਰਹੀ ਹੈ ਸਾਨੂੰ ਕਈ ਵਾਰੀ ਇਸ ਤਰ੍ਹਾਂ ਦਾ ਲੱਗਦਾ ਵੀ ਸਾਡੇ ਹਾਲਤ ਇਹ ਨੇ ਵੀ ਸਾਡੇ ਬੱਚੇ ਜਿਹੜੇ ਨੇ ਉਹ ਪਾਸੇ ਜਾ ਰਹੇ ਨੇ ਕਿਉਂਕਿ ਅਸੀਂ ਬਾਹਰਲਾ ਸਰੂਪ ਵੇਖ ਰਹੇ ਹਾਂ ਸਾਡੇ ਸਰੂਪ ਤੋਂ ਪਤਾ ਲੱਗ ਜਾਂਦਾ ਅਸੀਂ ਸਰੂਪ ਨੂੰ ਮੇਨ ਰੱਖਦੇ ਹਾਂ ਵੀ ਇਹ ਕਿੰਨਾ ਕੁ ਨੇੜੇ ਹੈ ਧਰਮ ਦੇ ਗੁਰੂ ਦੇ ਕਿੰਨਾ ਕੁ ਧਰਮ ਤੋਂ ਜਾਂ ਗੁਰੂ ਤੋਂ ਜਾਂ ਸਿੱਖੀ ਤੋਂ ਦੂਰ ਅਸੀਂ ਉਸ ਹਿਸਾਬ ਨਾਲ ਗੈਸ ਲਾਉਂਦੇ ਹਾਂ ਪਰ ਜਿਹੜੇ ਬਾਹਰ ਆਪਾਂ ਵੇਖਦੇ ਹਾਂ ਜਿਹਨਾਂ ਦੇ ਕੋਈ ਇਸ ਤਰ੍ਹਾਂ ਦੇ ਪਹਿਰਾਵੇ ਤੋਂ ਕੋਈ ਗੈਸ ਨਹੀਂ ਲੱਗਦੇ ਉਹ ਵੀ ਵੱਡੀ ਪੱਧਰ 'ਤੇ ਆਪਣੇ ਮੱਤਾਂ ਨਾਲੋਂ ਆਪਣੇ ਧਰਮਾਂ ਨਾਲੋਂ ਕੋਹਾਂ ਦੂਰ ਜਾ ਰਹੇ ਨੇ ਉਹਨਾਂ ਦੇ ਧਰਮ ਸਥਾਨ ਜਿਹੜੇ ਨੇ ਉਹ ਲਗਾਤਾਰ ਸੇਲ 'ਤੇ ਲੱਗ ਰਹੇ ਨੇ ਤੁਸੀਂ ਹੈਰਾਨ ਹੋਵੋਗੇ ਸੇਲ 'ਤੇ ਲੱਗ ਰਹੇ ਨੇ ਧਰਮ ਸਥਾਨ ਜਿਹੜੇ ਇਤਿਹਾਸਕ ਨੇ ਚਲੋ ਆਪਾਂ ਕਹਿੰਦਾ ਨਾਮ 'ਤੇ ਕਾਹਨੂੰ ਲੈਣਾ ਵੱਡ ਲੈਵਲ 'ਤੇ ਤੁਸੀਂ ਗੱਲ ਦੇਖੋ ਖਰੀਦ ਕੇ ਉਹਨਾਂ ਨੂੰ ਖਰੀਦਿਆ ਜਾ ਰਿਹਾ ਕਦੇ ਉਹ ਸਥਾਨ ਬਣੇ ਸੀਗੇ ਬੜੇ ਚਾਵਾਂ ਨਾਲ ਬੜੇ ਉਤਸ਼ਾਹ ਨਾਲ ਬੜੀਆਂ ਸੁੰਦਰ ਉਹਨਾਂ ਦੀਆਂ ਬਿਲਡਿੰਗਾਂ ਨੇ ਪਰ ਉੱਥੇ ਬਿਲਕੁਲ ਲੋਕ ਹੋ ਗਏ ਨੇ ਬੰਦ ਹੋ ਗਏ ਨੇ ਤੇ ਉੱਥੇ ਜਿਹੜੀ ਨਵੀਂ ਜਨਰੇਸ਼ਨ ਆਈ ਨਹੀਂ ਰਹੀ ਵੱਡੀ ਪੱਧਰ 'ਤੇ ਜਦੋਂ ਐਸਾ ਜਾ ਕੇ ਵੇਖਿਆ ਚਰਚਾਂ ਵਗੈਰਾ ਦੇ ਵਿੱਚ ਭਾਵੇਂ ਉਹ ਇੱਥੇ ਆਪਾਂ ਉਹਨਾਂ ਤੋਂ ਖਤਰਾ ਮੰਨੀ ਬੈਠੇ ਹਾਂ ਵੀ ਪਤਾ ਨਹੀਂ ਕੀ ਹੋ ਜਾਊਗਾ ਪਿਛਲੇ ਸਾਲ ਕਿੰਨਾ ਕਮਾ ਸ਼ਾਨ ਮੱਚਿਆ ਇਹਦੇ 'ਤੇ ਕਿੰਨਾ ਰੌਲਾ ਮੱਚਿਆ ਇਹਦੇ 'ਤੇ ਇਸਾਈਆਂ ਦੇ ਪ੍ਰਚਾਰ 'ਤੇ ਉਹਨਾਂ ਦਾ ਇੱਕ ਤਰੀਕਾ ਹੈ ਉਹਨਾਂ ਦੀ ਇੱਕ ਆਪਣੀ ਵਿਧੀ ਹੈ ਉਹ ਉਸ ਪਾਸੇ ਮੈਂ ਥੋੜ੍ਹਾ ਜਾਣ ਤੋਂ ਸੰਕੋਚ ਕਰ ਰਿਹਾ ਸੋ ਕਹਿਣ ਤੋਂ ਭਾਵ ਇਹ ਆ ਵੀ ਨਾਸਤਿਕ ਤਾਂ ਉਹਨਾਂ ਦੇ ਅੰਦਰ ਵੀ ਬਹੁਤ ਵੱਡੇ ਪੱਧਰ 'ਤੇ ਵੱਧ ਰਹੀ ਹੈ ਤੁਸੀਂ ਵਿੱਚ ਜਾ ਕੇ ਵੇਖੋ ਵੀ ਉਹਨਾਂ ਦੇ ਬੱਚੇ ਬਿਲਕੁਲ ਮੁਨਕਰ ਹੀ ਹੋ ਰਹੇ ਨੇ ਵੀ ਅਸੀਂ ਇਸ ਪਾਸੇ ਆਉਣਾ ਹੀ ਕੋਈ ਨਹੀਂ ਇਸ ਕਰਕੇ ਕਿਤੇ ਨਾ ਕਿਤੇ ਆਹ ਜਿਹੜਾ ਚੀਜ਼ ਹੈ ਨਾ ਮਹਾਰਾਜ ਸਮਝਾ ਰਹੇ ਨੇ ਅੱਜ ਪ੍ਰਭ ਕੀ ਉਸਤਤ ਕਰੋ ਉਹ ਸੰਤ ਮੀਤ ਜਿਹੜਾ ਹੈ ਇਹ ਮਤਲਬ ਸਾਰਿਆਂ ਨੂੰ ਆਵਾਜ਼ ਮਾਰ ਕੇ ਆਖਿਆ ਵੀ ਪ੍ਰਭੂ ਦੀ ਉਸਤਤ ਕਰਨੀ ਹੈ ਪ੍ਰਭੂ ਦਾ ਜਸ ਕਰਨਾ ਹੈ ਪਰਮਾਤਮਾ ਦੀ ਵਡਿਆਈ ਕਰਨੀ ਪਰਮਾਤਮਾ ਦੀ ਉਸਤਤ ਕਿੰਨਾ ਚਿਰ ਉਨਾ ਚਿਰ ਹੋਵੇਗੀ ਜਿੰਨਾ ਚਿਰ ਤੁਸੀਂ ਪਰਮਾਤਮਾ ਪਰਮੇਸ਼ਰ ਦੀ ਬਣਾਈ ਹੋਈ ਕੁਦਰਤ ਨੂੰ ਸਮਝਦੇ ਰਹੋਗੇ ਜਾਂ ਪੱਕੇ ਤੌਰ 'ਤੇ ਤੁਹਾਡੇ ਅੰਦਰ ਇਹ ਗੱਲ ਬਣ ਗਈ ਵੀ ਉਹੀ ਸ੍ਰਿਸ਼ਟੀ ਦਾ ਕਰਤਾ ਧਰਤਾ ਅਤੇ ਹਰਤਾ ਲਗਾਤਾਰ ਉਹੀ ਚਲਾ ਰਿਹਾ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲ ਰਿਹਾ ਚਲੋ ਮਹਾਰਾਜ ਕਹਿੰਦੇ ਇਹ ਜਿਹੜਾ ਕੰਮ ਹੈ ਨਾ ਇਹਨੂੰ ਆਮ ਕੰਮਾਂ ਨਾਲੋਂ ਜ਼ਿਆਦਾ ਸਾਵਧਾਨ ਹੋ ਕੇ ਕਰਨਾ ਅਤੇ ਜ਼ਿਆਦਾ ਇਕਾਗਰ ਹੋ ਕੇ ਕਰਨਾ ਵੈਸੇ ਤਾਂ ਹਰ ਕੰਮ ਦੇ ਵਿੱਚ ਬੰਦੇ ਨੂੰ ਜਿਹੜਾ ਸੀ ਉਹਦਾ ਇੰਟਰਸਟ ਹੋਣਾ ਚਾਹੀਦਾ ਜਿੰਨਾ ਇੰਟਰਸਟ ਹੋਏਗਾ ਜਿੰਨਾ ਦਿਲਚਸਪੀ ਹੋਏਗੀ ਉਹਨਾਂ ਉਹ ਕੰਮ ਦੇ ਵਿੱਚ ਕਾਮਯਾਬ ਹੋਏਗਾ ਆਪਾਂ ਆਮ ਇਹ ਨੁਕਤਾ ਜਿਹਾ ਵੀ ਜੇ ਬੱਚੇ ਦਾ ਮਨ ਇਹ ਕੰਮ ਕਰਨ ਨੂੰ ਨਹੀਂ ਕਰਦਾ ਤੇ ਨਾ ਲਾਓ ਫਿਰ ਇਹਨੇ ਕਿਹੜੇ ਚੰਦ ਚਾੜਨੇ ਜਦੋਂ ਮਨ ਹੀ ਨਹੀਂ ਕਰਦਾ ਜਦੋਂ ਇਹਦਾ ਜੀ ਨਹੀਂ ਕਰਦਾ ਪੜ੍ਹਾਈ ਪੜ੍ਹਾਉਣ ਨੂੰ ਫਿਰ ਆਪਾਂ ਧੱਕੇ ਨਾਲ ਥੋੜ੍ਹਾ ਇਹਨੂੰ ਪੜ੍ਹਾਈ ਪੜ੍ਹਾ ਕੇ ਇੰਜੀਨੀਅਰ ਬਣਾ ਸਕਦੇ ਹਾਂ ਡਾਕਟਰ ਬਣਾ ਸਕਦੇ ਹਾਂ ਜਾਂ ਕੋਈ ਹੋਰ ਕੁਝ ਜਿਸ ਪਾਸੇ ਉਹਦਾ ਇੰਟਰਸਟ ਹੈ ਜਿਸ ਪਾਸੇ ਉਹਦੀ ਦਿਲਚਸਪੀ ਹੈ ਉਹਨੂੰ ਉਸ ਤਰ੍ਹਾਂ ਦੀ ਐਜੂਕੇਸ਼ਨ ਦਿਓ ਉਹਨੂੰ ਉਸ ਤਰ੍ਹਾਂ ਦੀ ਪੜ੍ਹਾਈ ਪੜ੍ਹਾਓ ਅੱਜ ਇਹ ਆਪਾਂ ਵੇਖਦੇ ਹਾਂ ਕਦੇ ਹੁੰਦਾ ਸੀ ਵੀ ਆਪਾਂ ਪੜ੍ਹਾਈ 'ਤੇ ਜ਼ੋਰ ਦਿੰਦੇ ਜਿੱਥੇ ਸੈੱਟ ਆ ਗਿਆ ਬਸ ਉੱਥੇ ਆਪਾਂ ਚਲੋ ਲੱਗ ਜਾਂਗੇ ਪਰ ਹੁਣ ਬੰਦਾ ਸ਼ੁਰੂ ਤੋਂ ਵੀਰੋ ਆਪਾਂ ਲਾਈਨ ਕਿਹੜੀ 'ਚ ਪਾਉਣਾ ਕਿਉਂਕਿ ਕੰਪੀਟੀਸ਼ਨ ਵੱਧ ਗਿਆ ਪੜ੍ਹਾਈ ਦਾ ਯੁੱਗ ਆ ਗਿਆ ਜ਼ਮਾਨਾ ਆ ਗਿਆ ਮੁਕਾਬਲੇਬਾਜ਼ੀ ਬਹੁਤ ਹੈ ਇਸ ਕਰਕੇ ਸਟਾਰਟਿੰਗ ਤੋਂ ਵੇਖਣਾ ਪੈਂਦਾ ਵੀ ਇਹਨੂੰ ਆਪਾਂ ਲਾਈਨ ਕਿਹੜੀ 'ਚ ਲਾਉਣਾ ਉਸ ਤਰ੍ਹਾਂ ਦੀ ਪੜ੍ਹਾਈ ਪੜ੍ਹਾਈਏ ਇਹਨੂੰ ਫਿਰ ਜਦੋਂ ਜਿਹੜੇ ਬੱਚੇ ਚਲੋ ਨਹੀਂ ਇੱਕ ਪੁਆਇੰਟ 'ਤੇ ਜਾ ਕੇ ਬੰਦਾ IQ ਟੈਸਟ ਹੁੰਦਾ ਵੀ ਇਹ ਕਿਹੜੇ ਪਾਸੇ ਜਾ ਸਕਦਾ ਇਹਦੀ ਕਾਮਯਾਬੀ ਕਿਹੜੇ ਪਾਸੇ ਹੈ ਮੈਂ ਤਾਂ ਬੇਨਤੀ ਕਰ ਰਿਹਾ ਸੀ ਵੀ ਇੱਥੇ ਜਿਹੜਾ ਮਹਾਰਾਜ ਇਸ਼ਾਰਾ ਕਰ ਰਹੇ ਨੇ ਵੀ ਸਾਵਧਾਨ ਇਕਾਗਰ ਚਿੱਤ ਹੋ ਕੇ ਇਹਨੂੰ ਬਾਕੀ ਦੇ ਕੰਮਾਂ ਨਾਲੋਂ ਜ਼ਿਆਦਾ ਸਾਵਧਾਨ ਹੋ ਕੇ ਕਰਨ ਦੀ ਜ਼ਰੂਰਤ ਹੈ ਇਕਾਗਰ ਚਿੱਤ ਹੋ ਕੇ ਜਿੰਨਾ ਤੁਸੀਂ ਇਕਾਗਰ ਚਿੱਤ ਹੋ ਕੇ ਠਾਣ ਕੇ ਸਾਵਧਾਨ ਸੁਚੇਤ ਹੋ ਕੇ ਅਤੇ ਇਸ ਪਾਸੇ ਆਪਾਂ ਤੁਰਾਂਗੇ ਪਰਮਾਤਮਾ ਦੀ ਉਸਤਤੀ ਦੇ ਵਿੱਚ ਪਰਮੇਸ਼ਰ ਦੇ ਨਾਮ ਵਾਲੇ ਪਾਸੇ ਮਹਾਰਾਜ ਕਹਿੰਦੇ ਉਨੀ ਛੇਤੀ ਪ੍ਰਾਪਤੀ ਹੋਵੇਗੀ ਜਦੋਂ ਆਪਾਂ ਇਸ ਤਰ੍ਹਾਂ ਦੀ ਵਿਰਤੀ ਬਣਾ ਲੈ ਸਾਵਧਾਨ ਇਕਾਗਰ ਚਿੱਤ ਫਿਰ ਤੇ ਮਹਾਰਾਜ ਕਹਿੰਦੇ ਏਕ ਚਿੱਤ ਜੇ ਇੱਕ ਛਿੰਨ ਧਿਆਇਓ ਕਾਲ ਫਾਸ ਕੇ ਬੀਜ ਨਾ ਆਇਓ ਜੇ ਸਾਵਧਾਨਤਾ ਨਹੀਂ ਹੈ ਫਿਰ ਆਪਾਂ ਭਾਵੇਂ ਘੰਟਿਆਂ ਵਧੀ ਬੈਠੇ ਰਹੀਏ ਭਾਵੇਂ ਹੱਥ 'ਚ ਗੁਟਕਾ ਵੀ ਹੋਵੇ ਪੋਥੀ ਵੀ ਹੋਵੇ ਧਿਆਨ ਕਿਤੇ ਹੋਰ ਹੈ ਸੁਰਤੀ ਕਿਤੇ ਹੋਰ ਹੈ ਜ਼ਬਾਨ ਤੋਂ ਪਾਠ ਕਰ ਰਹੇ ਹਾਂ ਅਤੇ ਗੱਲ ਅੰਦਰ ਕੋਈ ਹੋਰ ਹੀ ਘੁੰਮੀ ਜਾਂਦੀ ਉਹਦੀ ਆਊਟਪੁੱਟ ਕਿੱਡੀ ਕੁ ਹੋਏਗੀ ਬਿਲਕੁਲ ਇਹੀ ਗੱਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮਝਾਈ ਸੀ ਜਿਹੜੇ ਉਹ ਆਪਾਂ ਪ੍ਰਸੰਗ ਪੜ੍ਹਦੇ ਹਾਂ ਤੁਹਾਨੂੰ ਸਭਨਾਂ ਨੂੰ ਉਹ ਯਾਦ ਨੇ ਵੀ ਜਦੋਂ ਮਹਾਰਾਜ ਨੇ ਬੇਈ 'ਚੋਂ ਬਾਹਰ ਨਿਕਲ ਕੇ ਕਾਲੀ ਬੇਈ ਨਦੀ 'ਚੋਂ ਬਾਹਰ ਨਿਕਲ ਕੇ ਆਖਿਆ ਸੀ ਬਈ
ना हम हिंदू ना मुसलमान। अगलिया इतराज किया कहते चलो फिर साढ़े नाल मस्जिद में नवाज अदा करो प्रसंग तुसी पढ़ दे। उत्थे गुरु नानक साहब जी महाराज कहे भी काजी दा आउणा नवाब दा आउणा आम लोकां दा इकट्ठ होना भी अज नवाज में शामिल होए ते नवाज अदा करनगे ओ प्रसंग दा बहणा ही मोड़ता गुरु साहब ने। लोग की सोचते सी भी अज गुरु नानक जे तां नवाज अदा करनगे आपां रौला पावांगे भी इह मुसलमान ने नवाज अदा कीती है। जे ना कीती हो नहीं सकता क्योंकि उत्थे वड्डी गिणती मुसलमानां दी नवाब होएगा काजी होएगा। तो जे ये इदा कहणगे भी नहीं असीं नवाज अदा करनी क्योंकि हिंदुआं चों ने खत्री ने तो फिर आप आखांगे फिर तुसीं लोकां नूं क्यों कह रहे हो फिर तुसीं झूठ बोलदे हो कि तुसीं नारा ला रहे हो भी ना हम हिंदू ना मुसलमान तो फिर तुसीं ऐसा क्यों नहीं। सो वह सोचते सी भी जे तां नवाज अदा करती फिर भी अपना फायदा हैगा इस्लाम वाले अपने फायदे की गल जे ना कीता फिर भी अपने फायदे की गल भी देखांगे। पर गुरु नानक साहब सच्चे पातशाह जी ने जेड़ा उत्थे खेड़ बरताया बहने मोड़ता सारी गल का पास ही बदल के रखता। महाराज सच्चे पातशाह जी का प्रसंग ते उन्होंने चलो जो नवाज अदा होने लगी नवाज सारे शामिल होए गुरु नानक साहब जी भी शरीर रूप के उत्थे ने शामिल ने पर समाप्ति ते जिहड़े सवाल उन्होंने किए गुरु नानक साहब जी चलो महाराज जाण बुझ के उन्होंने वांग झुके उन्होंने वांग झुके उन्होंने नवाज नहीं अदा की पर गुरु साहब है उत्थे ही ने हाजर ने समाप्ति ते अगलिया सवाल किया भी तुसी कहिंदे सी भी नमाज अदा करांगे तुसी शामिल नहीं होए। महाराज सच्चे पातशाह जी तो कहिंदे सी भी हाँ जां ना दसो बस भी तुसी ठीक जां गलत क्यों नहीं किया इत्थे हाजर होके। पर गुरु साहब उन्होंने कहिंदे तुसी कीती है नमाज अदा उन्हें आख्या हाँ कीती है फटाफट कहता भी तू अपनी जवाब दे सी कीती है। महाराज कहिंदे तुहाडियां सुरतियां कित्थे सी बिरतियां कित्थे सी एकाग्रता ते तुहाडे अंदर है ही नहीं सी सावधान तुसी है ही नहीं सी। ते फिर महाराज ने वो काजी नूं समझाया भी तू घर दे विच जिहड़ी तेरी घोड़ी सूई है उहदा बच्चा जिहड़ा बिछेरा वह खूही च ना डिग जाए कि तेरा ध्यान उधर नहीं सीगा। वह बड़ा शर्मिंदा भी होया तो उन्हें चलो मनना पिया। फिर उन्हें नवाब वाले पासे गल सुटती कहिंदा नवाब साहब तो हाजिर सी भी शायद इन्हां दे मूहरे गुरु नानक ना बोलन शायद इन्हां नूं इस तरह की गल ना कर पर निरभाउ ते निरवैर सतगुरु नानक साहब सच्चे पातशाह जिहड़े सच दा ज्ञान कराउण आए ने जिन्हां ने सच की सोझ मसला हिंदू मुसलमान का बिल्कुल नहीं है। मसला नवाज अदा करन ना करन दा नहीं सी मसला सी तुहाडे अंदर सावधानता किन्नी है एकाग्रता किन्नी है तुसी किन्ने भिज के जुड़ के हाजिर हो के उन्हूं याद करदे हो। ते जदों नवाब दी गल आई महाराज ने उन्हूं कह दिता गुरु नानक साहब जी सच्चे पातशाह जी दे अंदर ये चीज तुसी वेखोगे इत्थे तां फिर धर्म की गल है चलो। ते महाराज ने इत्थे ते नवाब नूं कहता सतगुरु दी जे लोड़ पई बाबरकियां नूं महाराज ने जाबर कहता तुसी जाबरां वाले काम कर रहे हो। गुरु नानक साहब ने तां उन्हां दे वारे किहड़े सख्त वचन कहते सी पाप की जंज लै काबल हंताया जोरी मंगै दान वे लालो ये शब्द गुरु नानक साहब जी ने कहे सी। तो सतगुरु सच्चे पातशाह जी ने जो नवाब नूं आख्या नवाब साहब आप ते तुसी कित्थे सी हाजर तुसी ओ काबल दे विच घोड़े खरीदते फिरदे सीगे। महाराज सच्चे पातशाह जी दे इन्ना कहण दे देर सी ते ओ उहनां नूं मन्नणा पिया। सो कहण तों भाव गुरु साहब ने उहनां दे स्थान ते जाके भी उही उपदेश दित्ता। गौर करियो ये उपदेश महाराज का जिहड़ा है ये तां आपां पढ़दे ही गुरु ग्रंथ साहिब महाराज च हर गुरुद्वारा साहिबान दे विचों आवाज़ आ रही है जिथे भी ये बाणी पढ़ी जाती है बाणी की विचार होंदी है उत्थे यही है भी प्रभ की उस्तत करो संत मीत सावधान एकाग्र चीत। ते गुरु नानक जे नवा मस्जिद विच गए ने उत्थे खड़ के भी गुरु साहब ने कोई अपना विचार थोड़ा बदलता कोई विचारधारा नहीं बदली गुरु साहब ने ही गल उत्थे कही सी भी सावधान एकाग्र चित होके करो जे नवाज भी अदा करनी है। गल तो उस परमात्मा नूं सिमरन दी है गल तो उस परमात्मा नूं चेते करन दी है। नवाज ते कोई किंतु परंतु नहीं बाणी दे विच तुसीं पढ़ो जिथे भी पढ़ोगे नवाज ते कोई किंतु परंतु नहीं है बस उन्हूं करन ते किंतु परंतु है भी तुसी करदे किवें हो करन वेले तुहाडी सुरती तुहाडा ध्यान तुहाडी एकाग्रता किन्नी कै इह गल मायना रखदी है। बिल्कुल उस तरह जिवें आपां नूं पाठ करन ते ध्यान रखना पैणा महाराज सच्चे पातशाह जी कहिंदे जे इस पासे ध्यान दिओगे असल विच प्रभु दी उस्तति कीती ही इदां जा सकदी है जे इदां नहीं कीती जा सकदी फिर खिमा करना फिर बद्दा चट्टी है फिर उह इह आउं कह लो भई बस मजबूरी बस है। जिवें आपां हुण काम बंदा काम तां बंदा भी करदा घरां च बीबियां करदियां ने आपां करदे आ नौकरियां करदे आ ते कई वारी पुछो कहिंदे जी तां करदा नहीं पर करना पैणा की करी सरदा नहीं कामां काम कीतियां बगैर कपड़े धोते बगैर भांडे मांजे बगैर झाड़ू पोचा करना हैगा दुकान ते जाना है कोई होर ड्यूटी करनी है सरदा नहीं करना पैणा जिवें भी मर्जी है
पर जिहड़ा प्रभु की उस्तत है, परमात्मा की उस्तत है, प्रभु की बड़ियाई है। सतगुरु सच्चे पातशाह जी कहिंदे ने, ऐ संत जनो, ऐ मेरे मित्रो, इहनूं सावधान हो के, कागरचित हो के, उत्साह दे नाल, प्रेम दे नाल करना हैगा। ਇਹ ਗੱਲ ਗੁਰੂ ਸਾਹਿਬ ਨੇ ਬਾਰ ਬਾਰ ਸਾਨੂੰ ਬਾਣੀ ਚ ਕਈ ਤਰੀਕਿਆਂ ਨਾਲ ਸਮਝਾਈ। ਫਿਰ ਕਹਿਣ ਲੱਗੇ, ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਦਾਨ। ਦੇਖੋ ਜਿਹੜਾ ਜੀਵਨ ਚ ਸਹਿਜ ਆਉਂਦਾ, ਮਨ ਨੂੰ ਜਿਹੜਾ ਸੁੱਖ ਪ੍ਰਾਪਤ ਹੁੰਦਾ, ਇਹ ਕਿਵੇਂ ਹੁੰਦਾ? ਸਤਿਗੁਰੂ ਕਹਿੰਦੇ ਜਦੋਂ ਤੁਸੀਂ ਗੋਬਿੰਦ ਦੇ ਗੁਣ ਗਾਓਗੇ, ਗੋਬਿੰਦ ਗੁਣ ਨਾਮ, उस परमात्मा का नाम जपे है, उस मालिक के गुण गाए और प्रभु की उस्तत कीते हैं, वह भी जो तुम सावधान एकागर चित होकर करोगे उस प्रभु की संगत जी, जिदे बारे महाराज श्लोक कहे आए ने, पूरा प्रभ आराध्या पूरा जाका नाओ, नानक पूरा पाया पूरे के गुण। हुण गुरु साहब ने श्लोक च कहता भी पूरे के गुण गाओ, आ जिहड़े बचन ने सुखमनी सहज गोबिंद गुण नाम है ना, महाराज कहिंदे उसे मालिक दे गुण गाया तुहाडे जीवन दे विच सहज आउणा हैगा। हुण उसे श्लोक की व्याख्या हैगी है, उत्थे महाराज कहिंदे नानक पूरा पाया पूरे के गुण गाओ। इत्थे एक बार फिर इस गल नूं थोड़ा बदलवें ढंग नाल आखिया, कहिंदे सुखमनी सहज गोबिंद गुण नाम, गोबिंद दे गुण गाया उहदा नाम जपिया ते मन नूं सुख प्राप्त भी होएगा ते तुहाडे जीवन दे विच सहज भी आएगा। मालिक दे गुण गाउण नाल जदों मालिक दा आपां पढ़ांगे वी ओह किड्डा दयालू है, कृपालू है, किड्डा रहमतां करन वाला, किड्डा विशाल हिरदे दा मालिक है, किस तरह दी ताकत रखदा सारा कुछ। फिर महाराज कहिंदे जिस मन बसै सो होत निदान, जिस मनुख दे मन विच उस प्रभु परमात्मा दे नाम दा वासा हो गया, जिस मन बसा सो पाप जी दे मन विचों बस गया। हुण इहदे थोड़े जिहे भाव अर्थ इह ने, जिहदे मन विच उह वस गया, उह वसण तों भाव उहदे गुण वस गए, जिहड़ी उहदी वडियाई है उह वस गई, उहदी निर्मल जात है उह वस गई, जिहदे मन दे विच 24 घंटे कह लओ जिहड़ा परमात्मा नूं गाउंदा है, परमात्मा नूं ध्याउंदा है, परमात्मा दी वडियाई करदा है, प्रभु दा जस करदा है। साहिब सतगुरु कहिंदे सो होत निदान, ते उन्हां दे कोले वड्डे खजाने आ जांदे ने, जां इहों कह लो वी इस तरह दा उन्हां दा जीवन हो जांदा है जी, वी मन्नो कि बहुत वड्डे खजानियां दे मालक बन जांदे ने। किसी चीज़ की कमी रहिंदी ओह कोई नहीं, किसी चीज़ का टोटा रहिंदा ही कोई नहीं। पर इहदे लई मैं फिर बेनती करां, बार बार सतगुरु कह रहे ने तीन चीज़ां की जरूरत है, प्रभु की उस्तत, उहदा तरीका दस्सिया हैगा, सावधान एकागर चित, मालिक दे गुण गाउणे ने गोबिंद, क्योंकि सारे गुणां दा मालिक है उह, सब गुण तेरे मैं नाहीं कोई। ਜਦੋਂ ਕੋਈ ਇਸ ਤਰ੍ਹਾਂ ਉਹਨੂੰ ਗਾਉਣ ਲੱਗਦਾ ਹੈ, ਸੁਭਾਵਿਕ ਹੀ ਜਿੰਨੇ ਵੀ ਰੱਬੀ ਗੁਣ ਨੇ ਸਹਿਜੇ ਸਹਿਜੇ ਉਹਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ, ਉਹਦੇ ਅੰਦਰ ਵਸ ਜਾਂਦੇ ਨੇ, ਉਹ ਅਖੀਰ ਨੂੰ ਪਰਮਾਤਮਾ ਜੈਸੇ ਹੀ ਹੋ ਜਾਂਦਾ। ਪਰਮਾਤਮਾ ਜੈਸੇ ਤੋਂ ਭਾਵ ਕੀ, ਆਪਾਂ ਕਈ ਵਾਰੀ ਪੜ੍ਹਦੇ ਹਾਂ ਵੀ ਪਰਮਾਤਮਾ ਜੈਸੇ ਨੇ ਪਰਮਾਤਮਾ ਦੇ ਪਿਆਰੇ, ਹਰੀ ਦਾ ਸੇਵਕ ਹਰੀ ਜੈਸਾ। ਹੁਣ ਆਪਾਂ ਤਾਂ ਕਹਾਂਗੇ ਹਰੀ ਵਰਗਾ ਹਰੀ ਹੈ, ਹਰੀ ਦਾ ਸੇਵਕ ਹੈ, ਵੀ ਬਿਲਕੁਲ ਇੱਕੋ ਜਿਹਾ, ਕੋਈ ਨੈਣ ਨਕਸ਼ੇ ਮਿਲਦੇ ਨੇ ਉਹਨਾਂ ਦੇ, ਕੋਈ ਕੱਦ ਘੱਟ ਲੰਬਾਈ ਚੜ੍ਹਾਈ, ਕੋਈ ਭਾਰ ਦੇਖਿਆ, ਕੋਈ ਰੰਗ ਰੂਪ ਕਿਵੇਂ, ਆਪਾਂ ਕਹਾਂਗੇ ਇੱਥੇ ਤਾਂ ਆਪਾਂ ਕਹਿੰਦੇ ਵੀ ਬਿਲਕੁਲ ਬੱਚਾ ਮਾਂ ਜੈਸਾ, ਕਿਉਂਕਿ ਮਾਂ ਸਾਹਮਣੇ ਨਜ਼ਰ ਹੈ ਨਾ, ਬਿਲਕੁਲ ਬੱਚਾ ਪਿਓ ਜੈਸਾ, ਪਤਾ ਸਾਡਾ ਵੀ ਪਿਓ ਦਾ ਇੰਨਾ ਕੱਦ ਘੱਟ ਹੈ, ਇੰਨਾ ਦਾ ਰੰਗ ਰੂਪ ਹੈ, ਇਸ ਤਰ੍ਹਾਂ ਦਾ ਇਹਦਾ ਸਰੀਰਕ ਤੌਰ ਤੇ ਹੈਗਾ, ਜਾਂ ਸੁਭਾਅ ਕਰਕੇ ਦੇਖੋ ਵੀ ਜੈਸਾ ਸੁਭਾਅ ਹੈ ਨਾ ਇਹਦਾ, ਬਿਲਕੁਲ ਬਾਪ ਤੇ ਗਿਆ, ਆਪਣੇ ਪਿਤਾ ਤੇ ਗਿਆ ਸੁਭਾਅ ਦਾ, ਸਾਨੂੰ ਪਤਾ ਉਹਦਾ ਰੰਗ ਰੂਪ ਚੱਕਰ ਚਿਹਨ, ਮਾਤਾ ਤੇ ਕਹਿ ਸਕਦੇ ਹੋ, ਕੋਈ ਕਹਿੰਦਾ ਦਾਦੀ ਤੇ ਆ ਇੱਦਾਂ, ਪਰ ਪਰਮਾਤਮਾ ਦਾ ਸੇਵਕ ਪਰਮਾਤਮਾ ਜੈਸਾ। ਹੁਣ ਸਵਾਲ ਇਹ ਵੀ ਪਰਮਾਤਮਾ ਕੈਸਾ, ਉਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਚੱਕਰ ਨਹੀਂ, ਕੋਈ ਚਿਹਨ ਨਹੀਂ, ਕੋਈ ਲੰਬਾਈ ਚੜ੍ਹਾਈ ਉਹਦੀ ਆਪਾਂ ਨਹੀਂ ਕਹਿ ਸਕਦੇ। ਫਿਰ ਇਹ ਬਾਣੀ 'ਚ ਬਹੁਤ ਵਾਰ ਆਉਂਦਾ ਵੀ ਹਰ ਕਾ ਸੇਵਕ ਹਰ ਹੀ ਜਿਹਾ, ਹਰੀ ਦਾ ਸੇਵਕ ਹਰੀ ਵਰਗਾ, ਪ੍ਰਭੂ ਦਾ ਸੇਵਕ ਪ੍ਰਭੂ ਵਰਗਾ ਹੈ, ਪਰ ਉਹ ਜਿਹੜਾ ਸੀ ਗੁਣਾ ਕਰਕੇ ਹੈ ਤੇ ਉਹ ਕਿਸੇ ਆਕਾਰ ਕਰਕੇ ਨਹੀਂ ਹੈਗਾ ਪਰਮਾਤਮਾ ਜੈਸਾ, ਕਿਉਂਕਿ ਪਰਮਾਤਮਾ ਨਿਰੰਕਾਰ ਹੈ। ਤੇ ਫਿਰ ਆਪਾਂ ਕਿਵੇਂ ਤੁਲਨਾ ਦੇਵਾਂਗੇ, ਪਰਮਾਤਮਾ ਚੱਕਰ ਚਿਹਨ ਤੋਂ ਮੁਕਤ ਹੈ ਤੇ ਫਿਰ ਆਪਾਂ ਕਿਵੇਂ ਕਹਾਂਗੇ, ਗੁਣਾ ਕਰਕੇ ਹੈ ਪਰਮਾਤਮਾ ਜਿਹੜਾ, ਜਿਹੜੇ ਉਹਦੇ 'ਚ ਗੁਣ ਨੇ ਉਹਦੇ ਸੇਵਕ ਦੇ ਅੰਦਰ ਵੀ ਵੈਸੇ ਹੀ ਗੁਣ ਆ ਜਾਂਦੇ ਨੇ। ਤੇ ਜਦੋਂ ਆਪਾਂ ਪੜ੍ਹਦੇ ਹਾਂ ਜਿਹੜੇ ਹਰੀ ਦੇ ਪਿਆਰੇ ਨੇ, ਹਰੀ ਦੇ ਸੰਤ ਨੇ, ਤੁਸੀਂ ਪੜ੍ਹੋ ਉਹਨਾਂ 'ਚ ਕੀ ਗੁਣ ਨੇ, ਉਹ ਦਿਆਲੂ ਨੇ, ਪਰਮਾਤਮਾ ਵੀ ਦਿਆਲੂ ਹੈ, ਉਹ ਕਿਰਪਾਲੂ ਨੇ, ਪਰਮਾਤਮਾ ਵੀ ਕਿਰਪਾਲੂ ਹੈ, ਇਤਿਆਦਕ ਜਿਹੜੇ ਵੀ ਤੁਸੀਂ ਗੁਣ ਵੇਖੋਗੇ ਉਹ ਬਿਲਕੁਲ ਤੁਹਾਨੂੰ ਉਹੋ ਜਿਹੇ ਲੱਗਣਗੇ। ਫਿਰ ਮਨੁੱਖ ਕਹਿ ਉੱਠਦਾ ਵੀ ਇਹ ਤਾਂ ਮਨੁੱਖ ਬਿਲਕੁਲ ਰੱਬ ਜੈਸਾ ਹੀ ਹੈ। ਬਿਲਕੁਲ ਇੱਕ ਬੇਨਤੀ ਹੋਰ ਥੋੜ੍ਹੀ ਜਿਹੀ ਕਰਦੇ ਹਾਂ, ਗੱਲ ਪਕੜ ਵਿੱਚ ਆ ਜਾਏ। ਜਦੋਂ ਮਹਾਰਾਜ ਨੇ ਮਾਂ ਦੀ ਗੱਲ ਕੀਤੀ ਹੈ, ਮਾਂ ਤੇ ਰੱਬ ਦੀ ਗੱਲ ਕੀਤੀ ਨਾ ਜਦੋਂ ਮਹਾਰਾਜ ਨੇ, ਉਦੋਂ ਇਹ ਆਖਿਆ ਵੀ ਰੱਬ ਮਾਂ ਵਰਗਾ। ਹੁਣ ਜੇ ਰੱਬ ਮਾਂ ਵਰਗਾ, ਸਾਡੀਆਂ ਮਾਵਾਂ ਦਾ ਕੱਦ ਕਾਠ ਹੈ,
असं कहने भी मेरी मां इन्नी लंबी है इन्ना भार है वह इन्ना फिर परमात्मा भी इन्ना ही है। आम तौर पर चलो आप साढ़े पांच फुट कदम मानते हैं पांच फुट दो इंच तीन इंच इतने आम तौर पर साढ़िया मामा भैन का कद काट है भी की परमात्मा का भी इन्ना ही है बस नहीं वो गुण ने भी मां जैसा सुत अपराध करता है जेते मां ना अपने बच्चों दियां गलतियां जिन्नियां भी गलतियां कर लैन बच्चे अपराध कर लैन गुनाह कर लैन चाहे लख गुना करे मां उन्हां नूं छुपांदी है छुपांदी भाव पर्दे पांदी है वह कहिंदी है नहीं पर्दे कजदी है वह नंगेज ढकदी है। महाराज ने यह आख्या कहिंदे तुसीं मां वेखी है सुत अपराध करता है जेते जननी चीत न रख स्थिति मां चेते नहीं रखती। आप नोट किया कद मेरे पुत्र ने मैं 100 बारी गाल कढ़ी है 50 बारी गाल कढ़ी है नोट थोड़ा किया ज मैनू कोई अपशब्द बोले ने मां कहती है कोई नहीं मेरी धी है बोल गई कोई नहीं मेरा बच्चा ते बोल गया कोई नहीं मेरे अपने ने उदा हिरदा एडा विशाल है वह इग्नोर करती है जाने के अणसुणिया से अणडिठ करती है सुत अपराध करता है जेते जिन्ना भी पुत्र मर्जी हो जाए जननी चीत न रख स्थिति। महाराज कहते राम मैया हो बारक तेरा काहे न खंडस अवगुण मेरा जे अत क्रोप करे करता आया ता भी चीतन रख समाया। इस करके कहते ने मां वर्गा सुभाव है परमात्मा दा गुणा करके आख्या है तू मेरा पिता तू है मेरा माता तू मेरा बंधव तू मेरा भ्राता तू मेरा राखा सब नहीं थाई। थोड़ा जा उस प्रसंग नूं वेखना महाराज इत्थे कहिंदे ने जिस मन बसा सो होत निदान फिर कहण लगे सर्व इच्छा ताकि पूर्ण होए प्रधान पुरख प्रगट सब लोए। फिर महाराज कहिंदे जिन्हां ने प्रभु की उस्तत सावधान होके कीती एक आगर चित होके कीती और उस प्रभु की जिहड़ा पूरा प्रभ है पूरा समर्थ है पूरा जिहदा नाम है फिर की हुंदा कहिंदे सर्व इच्छा ताकि पूर्ण होए ताकि प्रोनाउन है उन्हां दीआं सारीआं इच्छावां पूरीआं हुंदीआं ने। वक्री गल है कि उन्होंने इच्छावां साढ़े वर्गियां रहिंदियां ही नहीं फिर आम इच्छावां उन्होंने रहिंदियां ही नहीं उन्होंने इच्छावां च फर्क पै जांदा। असीं चाहुंदे हां साडा भला होवे गुआंढियां दा भावें बुरा ही 100 वार हो जाए साडा होना चाहिए पर जिहड़ा मनुख इत्थे पहुंच गया ना इस अवस्था ते वह कहिंदा नहीं फरीदा बुरे दा भला कर गुस्सा मनना हंडाए। यह फर्क है बहुत वड्डा साडी इच्छा है भी साडा भला होवे वह कहिंदा सरबत दा भला होवे वह तां सभनां दा भला मंगदा वह कहिंदा मैनू इह नहीं खाण नूं चाहिए असं कहने साडा ढिड भरना चाहिए बाकी भावें सारी दुनिया जिथे मर्जी जाए वह कहता नहीं प्रभु सारिया का ढिड भरता है तू सारिया का भर सारिया दे कोई भुखा सौवे ना कोई ना भुखा सौवे ये भावना बन जाती है। कहते सर्व इच्छा इच्छावां च फर्क पैंदा मैं जिहड़ी बेनती कर रहा फिर महाराज कहते सर्व इच्छा ताकि पूर्ण होए। अच्छा वड्डी इच्छा उहदी होर की हुंदी है उहदी सब तो वड्डी इच्छा यह है जिहड़ा इत्थे पहुंच गया पूरा प्रभ आराधे वाले पासे पूरा जाकर नौ जी नूं समझ आ गया वह कहिंदा बिण तुद होर जे मंगणा सिर दुखा कह दुख उहदी सब तो वड्डी इच्छा यह हुंदी है भी मैं तां तेरा नाम मंगदा तेरी याद मंगदा तेरा प्रेम मंगदा बस मैं तेरे सिमरन जुड़िया रहा होर कोई मेरी मंगे नहीं है विसर नाही दातार अपना नाम देहो वह तो कहता मैनू तू विसरे ना कदे ते मैनू अपना नाम दे फिरत फिरत प्रभ आया परिया तौ शरनाए नानक की प्रभ बेनती अपनी भगती लाए आपकी मंग हो जाती है। इच्छावां च फर्क पैंदा हैगा कबीर साहब दी इच्छावां बाकी दे लोकां जैसियां थोड़ो सीगियां होर छड्डो तुसीं माफी देनी कबीर साहब जी दी इच्छा अपनी पत्नी वर्गी नहीं सीगी पत्नी दीआं इच्छावां कुछ होर सीगियां ते कबीर साहब दीआं इच्छावां कुछ होर सीगियां। भगत धन्ना जी दा प्रसंग पढ़ लो वह दुनियावी तौर पर कुछ होर इच्छा रखते हैं उन्होंने परिवारक मैंबर पर जिहड़ियां इच्छावां भगतां दीआं सीगियां उहदे तो तां घर वाले भी औखे सीगे कबीर साहब की घर वाली औखी हो रही है माता लोई प्रसंग आपां पढ़दे हां ते उह चलदा रहिंदा सी कम्म जदों किसे ने आउणा साधुआं नूं बुला लैणा चलो भी छकाओ प्रसादा पाणी करो सेवा उह कहिंदे सी हद होई पई आ तुहाडी। आप कितनी बार इस तरह के प्रसंग पढ़ते हैं संखेप दे विच इच्छावां च फर्क पैंदा सर्व इच्छा ताकि पूर्ण होए कहण तो पावे है भी जिहड़ियां भी उन्हां दे अंदर इच्छावां ने पूरियां हो जांदियां ने। मैं फिर बेनती करा प्रधान पुरख प्रगट सब लोए कहिंदे ऐसे मनुख फिर आम पुरख नहीं रहिंदे उह फिर सधारण व्यक्ति नहीं रहिंदे यही बाणी है जिहड़ी सधारण तो खास बना देती है। इत्थे आपां खास बनना चाहुंदे आ हना कोई आम नहीं रहना चाहुंदे असीं आम बनना ही नहीं चाहुंदे असीं कहिंदे मैं आम बंदा थोड़ा हां तैनूं पता मैं कौन हां दिखावां काड़ा अपना दसा मैं अपनी आइडेंटिटी की है मेरी तू मैनू आम ना समझी मैं खास हाँ। पर महाराज इत्थे कहिंदे ने
ਜਦੋਂ ਕੋਈ ਇਸ ਪਾਸੇ ਆਉਂਦਾ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਏਕਾਗਰ ਚੀਤ ਜਦੋਂ ਇਸ ਪਾਸੇ ਧਿਆਨ ਦਿੰਦਾ ਮਹਾਰਾਜ ਕਹਿੰਦੇ ਫਿਰ ਉਹ ਆਮ ਪੁਰਸ਼ ਨਹੀਂ ਹੁੰਦੇ ਪਰ ਪ੍ਰਧਾਨ ਪੁਰਖ ਹੋ ਜਾਂਦੇ ਨੇ ਫਿਰ ਉਹਨਾਂ ਦੀ ਪ੍ਰਸਿੱਧੀ ਹੋ ਜਾਂਦੀ ਆ ਉਹ ਸਾਰਿਆਂ ਦੇ ਕਹਿ ਲਓ ਵੀ ਸਾਰਿਆਂ ਤੋਂ ਉੱਤਮ ਹੋ ਜਾਂਦੇ ਨੇ ਪ੍ਰਧਾਨ ਪੁਰਖ ਪ੍ਰਗਟ ਸਭ ਲੋਏ ਅਗਲੀ ਗੱਲ ਜਿਹੜੀ ਮਹਾਰਾਜ ਕਹਿੰਦੇ ਫਿਰ ਉਹ ਸਾਰਿਆਂ ਦੇ ਵਿੱਚ ਪ੍ਰਗਟ ਹੋ ਜਾਂਦੇ ਨੇ ਪਾਪੂਲਰ ਹੋ ਜਾਂਦੇ ਨੇ ਉਹਨਾਂ ਦਾ ਨਾਮ ਹੋ ਜਾਂਦਾ ਹੈ ਭਾਵ ਪਾਪੂਲਰ ਹੋਣ ਲਈ ਮਨੁੱਖ ਕੀ ਕਰਦਾ ਪ੍ਰਗਟ ਹੋਣ ਲਈ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਨਾਮ ਦੇ ਨਾਲ ਮਨੁੱਖ ਇੱਥੋਂ ਤੱਕ ਪਹੁੰਚ ਜਾਂਦਾ ਹੈ ਮੈਂ ਪਹਿਲਾਂ ਵੀ ਕਈ ਵਾਰੀ ਆਪਾਂ ਸ਼ਬਦ ਪੜ੍ਹਦੇ ਹਾਂ ਰਵਿਦਾਸ ਤੋਂ ਬੰਤਾ ਢੋਰ ਨੀ ਤਿੰਨ ਤਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਪ੍ਰਗਟ ਹੋਆ ਸਾਧ ਸੰਗ ਲਿਖਿਆ ਰਵਿਦਾਸ ਜਿਹੜਾ ਮਰੇ ਹੋਏ ਪਸ਼ੂਆਂ ਦੇ ਮਾਸ ਦੀ ਢੋਆ ਢੁਆਈ ਦਾ ਕੰਮ ਕਰਦਾ ਸੀਗਾ ਚਮੜੇ ਦਾ ਕੰਮ ਕਰਨ ਵਾਲਾ ਉਹ ਖਿਮਾ ਕਰਨਾ ਜਿਹਨੂੰ ਅਸੀਂ ਅੱਜ ਵੀ ਚਮਾਰ ਚਮਾਰ ਕਹਿੰਦੇ ਹਾਂ ਉਹ ਚਮਾਰਾਂ ਦੇ ਘਰ ਚ ਪੈਦਾ ਹੋਇਆ ਸੀ ਉਹ ਪਰਮਾਤਮਾ ਦਾ ਰੂਪ ਹੋ ਗਿਆ ਬਿਲਕੁਲ ਸਾਨੂੰ ਜਾਤਾਂ ਨਹੀਂ ਦੇਖਣੀਆਂ ਚਾਹੀਦੀਆਂ ਉਹਨਾਂ ਭਗਤਾਂ ਦੀਆਂ ਅਸੀਂ ਹਾਲੇ ਉਲਝੇ ਹੋਏ ਹਾਂ ਇੱਥੇ ਉਹਨਾਂ ਦਾ ਜਨਮ ਹੋਇਆ ਵੱਖਰੀ ਗੱਲ ਕਿਸ ਪਰਿਵਾਰ ਵਿੱਚ ਪਰ ਅੰਤ ਨੂੰ ਉਹ ਪਰਮਾਤਮਾ ਵਿੱਚ ਅਭੇਦ ਹੋ ਗਏ ਉਹ ਪਰਮਾਤਮਾ ਦਾ ਰੂਪ ਹੋ ਗਿਆ ਸੀ ਪਰਮਾਤਮਾ ਦੇ ਵਿੱਚ ਉਹਨਾਂ ਦੀ ਜੋਤ ਵੀ ਜੋਤ ਮਿਲ ਗਈ ਸੀ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਾਮ ਲੈ ਕੇ ਐਸੇ ਭਗਤਾਂ ਦਾ ਜ਼ਿਕਰ ਕੀਤਾ ਕਹਿੰਦੇ ਉਹ ਭਾਈ ਜੇ ਰਵਿਦਾਸ ਤੋਂ ਬੰਤਾ ਢੋਰ ਨੀਤ ਸੀਗਾ ਢੋਰ ਪਸ਼ੂਆਂ ਦਾ ਜਿਹੜਾ ਸੀ ਮਾਸ ਦਾ ਕੰਮ ਕਰਨ ਵਾਲਾ ਜੁੱਤੀਆਂ ਗੰਢਣ ਵਾਲਾ ਕਹਿ ਲਓ ਚੰਮ ਦਾ ਕੰਮ ਕਰਨ ਵਾਲਾ ਕਹਿ ਲਓ ਉਹ ਕਿਵੇਂ ਪ੍ਰਗਟ ਹੋਇਆ ਉਹਨੇ ਪਹਿਲਾਂ ਤਿੰਨ ਤਿਆਗੀ ਮਾਇਆ ਮਾਇਆ ਤਿਆਗ ਦੀ ਤੇ ਪਰਮਾਤਮਾ ਦੇ ਨਾਮ ਨੂੰ ਜਪਣ ਲੱਗ ਪਿਆ ਔਕੜਾਂ ਭਾਵੇਂ ਜਿੰਨੀਆਂ ਮਰਜ਼ੀ ਆਈਆਂ ਪਰ ਅੰਤ ਨੂੰ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਭਗਤ ਭਗਤ ਜਗ ਵੱਜਿਆ ਚਹੁ ਚੱਕਾਂ ਦੇ ਵਿੱਚ ਮਰੇਟਾ ਹੋ ਗਈ ਸਾਰੇ ਪਾਸੇ ਕਬੀਰ ਸਾਹਿਬ ਤੇ ਗੁਰਦਾਸ ਸਾਹਿਬ ਦੀ ਚਰਚਾ ਕਿਵੇਂ ਹੋਈ ਦੁਨੀਆਂ ਕਿਵੇਂ ਉਹਨਾਂ ਤੋਂ ਪ੍ਰਭਾਵਿਤ ਹੋਈ ਗਰੀਬਨਵਾਜ ਇਹ ਇਸ਼ਾਰਾ ਕਰ ਰਹੇ ਨੇ ਕਹਿੰਦੇ ਐਸਾ ਪੁਰਖ ਪ੍ਰਧਾਨ ਪੁਰਖ ਪ੍ਰਗਟ ਸਭ ਲੋਏ ਲੋਏ ਤੋਂ ਭਾਵ ਹੁੰਦਾ ਲੁਕਾਈ ਪੂਰੀ ਲੁਕਾਈ ਦੇ ਵਿੱਚੋਂ ਪ੍ਰਗਟ ਹੋ ਜਾਂਦਾ ਅਸੀਂ ਤੇ ਜ਼ੋਰ ਲਾ ਲਓ ਕਿੰਨਾ ਕੁ ਆਪਾਂ ਪ੍ਰਗਟ ਹੋ ਜਾਵਾਂਗੇ ਆਪਣੇ ਇਲਾਕੇ 'ਚ ਹੋ ਜਾਵਾਂਗੇ ਆਪਣੇ ਜ਼ਿਲ੍ਹੇ 'ਚ ਹੋ ਜਾਵਾਂਗੇ ਵੱਧ ਤੋਂ ਵੱਧ ਆਪਣੇ ਰਾਜ 'ਚ ਹੋ ਜਾਵਾਂਗੇ ਹੈ ਨਾ ਆਪਣੇ ਦੇਸ਼ 'ਚ ਹੋ ਜਾਵਾਂਗੇ ਪਰ ਐਸਾ ਪੁਰਖ ਕਹਿੰਦੇ ਪੂਰੀ ਲੁਕਾਈ ਦੇ ਵਿੱਚ ਪ੍ਰਗਟ ਹੋ ਜਾਂਦਾ ਮਹਾਰਾਜ ਸੱਚੇ ਪਾਤਸ਼ਾਹ ਇਸ਼ਾਰਾ ਕਰ ਰਹੇ ਨੇ ਸਭ ਤੇ ਊਚ ਪਾਏ ਅਸਥਾਨ ਬਹੁਰ ਨਾ ਹੋਵੇ ਆਵਨ ਜਾਨ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਜੇ ਐਸ ਚੀਜ਼ ਨੂੰ ਸਮਝ ਲਿਆ ਕਹਿੰਦੇ ਸਭ ਤੋਂ ਉੱਚਾ ਸਥਾਨ ਤੁਹਾਨੂੰ ਪ੍ਰਾਪਤ ਹੋਏਗਾ ਸਭ ਤੋਂ ਟੌਪ ਸਥਾਨ ਤੇ ਪਹੁੰਚ ਜਾਵਾਂਗੇ ਏਡੇ ਉੱਚੇ ਸਥਾਨ ਤੇ ਮੁੜ ਕੇ ਤੁਹਾਨੂੰ ਗਿਰਨਾ ਨਹੀਂ ਪਏਗਾ ਹੁਣ ਜਿੰਨਾ ਮਨੁੱਖ ਮਰਜ਼ੀ ਉੱਚੇ ਸਥਾਨ ਤੇ ਪਹੁੰਚਾ ਸਾਡੇ ਸਭ ਤੋਂ ਉੱਚਾ ਸਥਾਨ ਕੀ ਹੈ ਜੇ ਆਪਾਂ ਚਲੋ ਧਾਰਮਿਕ ਤੌਰ ਤੇ ਵੱਖਰੇ ਸਥਾਨ ਨੇ ਹਨਾ ਪਦਵੀਆਂ ਨੇ ਰਾਜਨੀਤਿਕ ਤੌਰ ਤੇ ਰਾਸ਼ਟਰਪਤੀ ਸਭ ਤੋਂ ਉੱਚੀ ਥਾਂ ਤੇ ਹੈ ਸਭ ਤੋਂ ਉੱਚੀ ਥਾਂ ਤੇ ਰਾਸ਼ਟਰਪਤੀ ਹੈ ਫਿਰ ਪ੍ਰਧਾਨ ਮੰਤਰੀ ਹੈ ਫਿਰ ਅੱਗੇ ਸਾਰਾ ਕੁਝ ਉਹ ਆਮ ਵਿਅਕਤੀ ਨਹੀਂ ਮੰਨੇ ਜਾਂਦੇ ਉਹ ਦੇਸ਼ ਦਾ ਪਹਿਲਾ ਤੇ ਸ੍ਰੇਸ਼ਟ ਨਾਗਰਿਕ ਹੈ ਪਰ ਉਹਨਾਂ ਨੂੰ ਵੀ ਖਤਰਾ ਉਹਨਾਂ ਨੂੰ ਵੀ ਇਹ ਵੀ ਪਤਾ ਵੀ ਆ ਪਤਾ ਨਹੀਂ 2 ਸਾਲ ਕੱਢਣ ਦੇਣੇ ਨੇ ਅਗਲਿਆਂ ਨੇ ਨਹੀਂ ਪਤਾ ਨਹੀਂ 3 ਸਾਲ ਕੱਢਣ ਦੇਣੇ ਨੇ ਪਤਾ ਨਹੀਂ ਕਿੰਨੀ ਵਾਰੀ ਪਟਕਾ ਕੇ ਮਾਰਦੇ ਨੇ ਤੇ ਉੱਚੇ ਸਭ ਤੋਂ ਉੱਚੇ ਅਹੁਦੇ ਤੇ ਬੈਠ ਕੇ ਵੀ ਡਰ ਹੈ ਤੇ ਜਿਹੜੇ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਨੇ ਬਾਕੀ ਤੇ ਚਲੋ ਹੇਠਾਂ ਆ ਗਿਆ ਸਾਰਾ ਕੁਝ ਇਹਨਾਂ ਨੂੰ ਕਿੰਨਾ ਖਤਰਾ ਹੈ ਇਹ ਕਿੰਨੀ ਬੇਚੈਨੀ ਹੈ ਵੀ ਅਸੀਂ ਪੱਕੇ ਤੌਰ ਤੇ ਬਣੇ ਰਹੀਏ ਕਿੰਨਾ ਮਾਰ ਧਾੜ ਕਰਵਾ ਦਿੰਦੇ ਨੇ ਕਤਲੋ ਗਾਰ ਤੱਕ ਕਰਵਾ ਦਿੰਦੇ ਦੰਗੇ ਫਸਾਦ ਵੀ ਇਹਨਾਂ ਲਈ ਆਮ ਗੱਲ ਹੈ ਆਪਣੀਆਂ ਕੁਰਸੀਆਂ ਬਚਾ ਕੇ ਰੱਖਣ ਲਈ ਤੇ ਕਿੰਨੀ ਵਾਰੀ ਖੂਨ ਖਰਾਬਾ ਕੀਤਾ ਤੇ ਕਰਵਾਇਆ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ ਇਹਦੀ ਪਿੱਛੇ ਮਨਸ਼ਾ ਕੀ ਹੈ ਵੀ ਸਾਡੀਆਂ ਕੁਰਸੀਆਂ ਪੱਕੀਆਂ ਰਹਿਣ ਭਾਵੇਂ ਬੰਦੇ ਮਾਰ ਦਿੱਤੇ ਜਾਣ ਭਾਵੇਂ ਕਿਤੋਂ ਤੱਕ ਵੀ ਜਾਣਾ ਪਵੇ ਮਸਲਾ ਤੇ ਗੁਰੂ ਕੀ ਸੰਗਤ ਕੁਰਸੀ ਦਾ ਦੇਸ਼ ਦੂਸ ਦਾ ਫਿਕਰ ਨਹੀਂ ਇਹਨਾਂ ਲੋਕਾਂ ਨੂੰ ਦੇਸ਼ ਤਾਂ ਉਜਾੜ ਛੱਡਿਆ ਇਹਨਾਂ ਨੇ ਦੇਸ਼ ਦੇ ਤਾਂ ਜਿਹੋ ਜਿਹੇ ਹਾਲਤ ਕੀਤੇ ਪਏ ਨੇ ਤੇ ਜਿਹੋ ਜਿਹੇ ਹੋ ਰਹੇ ਨੇ ਇੱਥੇ ਕੋਈ ਰਹਿਣਾ ਪਸੰਦ ਕਰਦਾ ਇੱਥੇ ਆਮ ਬੰਦਾ ਤੇ ਕਹਿੰਦਾ ਜ਼ੋਰ ਨਹੀਂ ਚੱਲਦਾ ਨਹੀਂ ਬੰਦਾ ਕਹਿੰਦਾ ਚੱਲ ਯਾਰ ਕਿਤੇ ਬਾਹਰ ਨਿਕਲਦੇ ਆ ਇੱਥੇ ਤੇ ਇਹ ਨਹੀਂ ਪਤਾ ਕਿਹੜੇ ਵੇਲੇ ਕੀ ਹੋ ਜਾਏ ਚੰਗੇ ਭਲੇ ਬੰਦਿਆਂ ਨੂੰ ਕਸੂਰਵਾਰ ਬੰਦਿਆਂ ਦੀ ਤੇ ਗੱਲ ਵੱਖਰੀ ਹੈ ਕਸੂਰਵਾਰ ਬੰਦਿਆਂ ਨੂੰ ਫੜ ਲਓ ਜੋ ਕਰਨਾ ਤੁਸੀਂ ਕਰੋ ਕਾਨੂੰਨ ਮੁਤਾਬਕ ਬੇਕਸੂਰਾਂ ਤੇ ਤੁਸੀਂ ਧੱਕਾ ਕਰੀ ਜਾ ਰਹੇ ਫਿਰ ਸਾਨੂੰ ਕੱਟ ਕਰਨੇ ਪੈ ਰਹੇ ਨੇ ਜੇ ਕੱਟ ਹੋ ਗਿਆ ਜੇ ਸਿੱਖ ਸਿਰ ਜੁੜ ਕੇ ਬੈਠ ਗਏ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੋਈ ਯੋਗ ਅਗਵਾਈ ਕੀਤੀ ਤੇ ਇਹਦੇ ਨਾਲ ਢਿੱਡ ਪੀੜਾ ਹੋਣ ਲੱਗ ਪਈ ਵੀ ਸਿੱਖ ਇਕੱਠੇ ਕਿਉਂ ਹੋ ਰਹੇ ਨੇ ਕਿਉਂ ਆਪਣੇ ਜਥੇਦਾਰ ਦੀ ਕਿਉਂ ਆਪਣੇ ਤਖਤ ਦੇ ਇਹ ਹਦੂਦ ਦੇ ਵਿੱਚ ਬੈਠ ਕੇ ਇਹਨਾਂ ਨੇ ਸਿਰ ਜੁੜ ਕੇ ਇਹਨਾਂ ਨੂੰ ਤੁਹਾਡਾ ਸਿਰ ਜੁੜ ਕੇ ਬੈਠਣਾ ਵੀ ਚੁਗਦਾ ਹੈ ਤੁਹਾਨੂੰ ਆਪਣੇ ਕੌਮ ਦੇ ਭਵਿੱਖ ਦੀ ਜੇ ਤੁਸੀਂ ਚਿੰਤਾ ਕਰਦੇ ਹੋ ਇਹ ਵੀ ਨਹੀਂ ਕਰ ਦਿੰਦੇ ਵੀ ਅਸੀਂ ਭਾਵੇਂ ਤੁਹਾਡੇ ਜਵਾਨ ਐਵੇਂ ਬੇਕਸੂਰਾਂ ਨੂੰ ਮਾਰ ਦਈਏ ਫਾਂਸੀਆਂ ਤੇ ਚਾੜ ਦਈਏ ਸਜ਼ਾਵਾਂ ਦੇ ਦਈਏ ਪਰ ਤੁਸੀਂ ਉਹਨਾਂ ਦੇ ਭਵਿੱਖ ਵਾਰ ਤੇ ਸਿਰ ਜੁੜ ਕੇ ਵੀ ਨਹੀਂ ਬੈਠ ਸਕਦੇ ਜੇ ਸਿਰ ਜੁੜ ਕੇ ਬੈਠਦੇ ਹੋ ਤੇ ਇਹਦੇ 'ਚ ਵੀ ਉਹਨਾਂ ਨੂੰ ਪੀੜਾ ਹੁੰਦੀ ਹੈ ਤੇ ਫਿਰ ਜਾਈਏ ਤੇ ਜਾਈਏ ਕਿੱਧਰ ਸਾਡੇ ਜਵਾਨਾਂ ਦਾ ਕੌਣ ਸੋਚੂਗਾ ਫਿਰ ਕਹਿੰਦੇ ਨੇ ਜਵਾਨ ਦੇਸ਼ ਛੱਡ ਕੇ ਬਾਹਰ ਦੌੜ ਰਹੇ ਨੇ ਜੀ ਸਾਰੇ ਫੋਰਨ ਜਾ ਰਹੇ ਨੇ ਤੁਸੀਂ ਰਹਿਣ ਦਿੱਤੇ ਨੇ ਇੱਥੇ
ਇੱਥੇ ਜਿਨ੍ਹਾਂ ਦੇ ਇਕਲੌਤਾ ਪੁੱਤਰ ਹੈ ਕਿਸੇ ਦੇ ਦੋ ਨੇ ਚੰਗੇ ਭਲੇ ਕੰਮ ਕਰਦੇ ਨੇ, ਉਹਨਾਂ ਦੇ ਮਾਪਿਆਂ ਨੂੰ ਵੀ ਫਿਕਰ ਹੁੰਦਾ ਵੀ ਪਤਾ ਨਹੀਂ ਸ਼ਾਮ ਨੂੰ ਘਰੇ ਆਏਗਾ ਪਤਾ ਨਹੀਂ ਨਹੀਂ ਆਏਗਾ। ਕਈ ਵਾਰੀ ਬੜਾ ਮਨ ਪਰੇਸ਼ਾਨ ਹੁੰਦਾ ਵੀ ਕਿੱਧਰ ਜਾਈਏ। ਆਹ ਜਿੰਨੇ ਸੱਚ ਬੋਲਣ ਵਾਲੇ ਸੀ ਸਭ ਦੀਆਂ ਜ਼ੁਬਾਨਾਂ ਬੰਦ ਕਰਤੀਆਂ, ਟੀਵੀ ਚੈਨਲ ਬੰਦ ਕਰਤੇ। ਇਹ ਤਾਂ ਜਥੇਦਾਰ ਸਾਹਿਬ ਨੂੰ ਓਪਨਲੀ ਕਹਿਣਾ ਪਿਆ ਵੀ ਸਾਡੇ ਇਹਨਾਂ ਚੈਨਲਾਂ ਦੀਆਂ ਪਾਬੰਦੀਆਂ ਖੋਲੋ ਤੁਸੀਂ ਇਹਨਾਂ ਦੀਆਂ। ਉਹਨਾਂ ਦੇ ਆਪਣੇ ਸਟੇਟਸ ਜਿਹੜੇ ਮਿਟਾਏ ਜਾ ਰਹੇ ਹਨ। ਸਾਡੀ ਸਭ ਤੋਂ ਉੱਪਰਲੀ ਜਗ੍ਹਾ ਜਿਵੇਂ ਮੈਂ ਹੁਣੇ ਬੇਨਤੀ ਕੀਤੀ ਹੈ ਵੀ ਰਾਸ਼ਟਰਪਤੀ ਸਭ ਤੋਂ ਉੱਚਾ ਹੈ ਤੇ ਸਾਡੇ ਲਈ ਇਹ ਪੋਸਟਾਂ ਨੇ, ਇਹ ਸਤਿਕਾਰਤ ਹਸਤੀਆਂ ਨੇ ਸਾਡੇ ਲਈ। ਇਸ ਤੋਂ ਉੱਪਰ ਸਾਡੇ ਕੋਲ ਹੈ ਕੌਣ ਤੇ ਕੌਮ ਦੀ ਚਿੰਤਾ ਕਰਨੀ ਕਿਹਨੇ ਹੈ, ਕੌਮ ਦਾ ਫਿਕਰ ਕਰਨਾ ਕਿਹਨੇ ਹੈ? ਜੇ ਇਹ ਲੋਕ ਕੌਮ ਦਾ ਭਵਿੱਖ ਨਹੀਂ ਸੋਚਣਗੇ, ਕੋਈ ਕੌਮ ਬਾਰੇ ਨਹੀਂ ਸੋਚਣਗੇ ਤਾਂ ਹੋਰ ਸੋਚੇਗਾ ਕੌਣ? ਤੇ ਤੁਸੀਂ ਤਾਂ ਕਹਿੰਦੇ ਵੀ ਸੁਕਹਿਣ ਤੋਂ ਭਾਵ ਮੇਰਾ ਇਸ਼ਾਰਾ ਸਮਝਦੇ ਹੋ ਤੁਸੀਂ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਇੱਥੇ ਹਰ ਬੰਦਾ ਚਾਹੁੰਦਾ ਵੀ ਸਿਰਫ ਆਪਣੀ ਬੱਲੇ ਬੱਲੇ ਵਾਸਤੇ, ਆਪਣੀ ਕੁਰਸੀ ਬਚਾਉਣ ਵਾਸਤੇ, ਆਪਣੀ ਪ੍ਰਧਾਨਤਾ ਬਚਾਉਣ ਵਾਸਤੇ ਵੀ ਮੈਂ ਸਦੀਵੀ ਤੌਰ ਤੇ ਰਿਹਾ ਰਮਾ ਕੰਮ ਕਿਹੜੇ ਨੇ। ਮਹਾਰਾਜ ਕਹਿੰਦੇ ਨਹੀਂ, ਇੱਦਾਂ ਨਾਲ ਬੜੇ ਬੜੇ ਜਿਹੜੇ ਲੋਕ ਸੀ ਐਸੇ ਨਾਮੋ ਨਿਸ਼ਾਨ ਮਿਟ ਗਏ ਉਹਨਾਂ ਦੇ, ਕੋਈ ਨਾਮ ਵੀ ਨਹੀਂ ਜਾਣਦਾ। ਕਦੇ ਔਰੰਗਜ਼ੇਬ ਇਹੀ ਸੋਚਦਾ ਹੁੰਦਾ ਸੀ ਵੀ ਮੈਂ ਪਰਮਾਨੈਂਟ ਤੌਰ ਤੇ ਰਵਾਂ। ਉਹ ਸੋਚ ਕਈਆਂ ਦੇ ਵਿੱਚ ਆਈ ਤੇ ਸਮਾਂ ਪਾ ਕੇ ਕਈ ਇਸ ਦੁਨੀਆਂ ਤੋਂ ਰੁਖਸਤ ਹੋ ਗਏ, ਕਈ ਚਲੇ ਗਏ ਨੇ। ਪਰ ਖੇਡਾਂ ਕੀ ਨੇ? ਪਰਮਾਤਮਾ ਦਾ ਨਾਮ ਪਰਮੇਸ਼ਰ। ਇਹੀ ਗੱਲ ਗੁਰੂ ਨਾਨਕ ਸਾਹਿਬ ਸਮਝਾਉਂਦੇ ਰਹੇ, ਇਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮੇ ਦੇ ਵਿੱਚ ਸਮਝਾਈ ਸੀ। ਇਹੀ ਗੱਲ ਕਿਤੇ ਨਾ ਕਿਤੇ ਸਾਨੂੰ ਇਤਿਹਾਸ ਦੇ ਵਿੱਚੋਂ ਮਿਲਦੀ ਹੈ, ਬਾਣੀ ਚੋਂ ਮਿਲਦੀ ਹੈ। ਗੁਰੂ ਕਿਰਪਾ ਕਰੇ ਇਸ ਪਾਸੇ ਮਹਾਰਾਜ ਥੋੜ੍ਹਾ ਜਿਹਾ, ਮੈਂ ਇਹ ਤਾਂ ਇਸ਼ਾਰੇ ਕੀਤੇ ਨੇ, ਤੁਹਾਡਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹੋ ਜਿਹੇ ਸੈਂਸਿਟਿਵ ਵਿਸ਼ਿਆਂ 'ਤੇ ਆਪਾਂ ਇਕੱਤਰ ਹੋਈਏ, ਕੋਈ ਸੋਚ ਸਕੀਏ ਪੰਜਾਬ ਆਉਣ ਵਾਲੀ ਪੀੜ੍ਹੀ ਬਾਰੇ। ਸਾਡੇ ਆਉਣ ਵਾਲੇ ਬੱਚਿਆਂ ਨੇ ਸਾਡੇ ਲਈ, ਸਾਡੇ ਤੋਂ ਬਾਅਦ ਆਉਣ ਵਾਲੇ 15-20-50 ਸਾਲਾਂ ਨੂੰ ਸਾਨੂੰ ਉਹਨਾਂ ਨੇ ਕਿੱਦਾਂ ਦੇ ਹਾਰ ਪਾਉਣੇ ਨੇ, ਫਿਰ ਵੀ ਸਾਡੇ ਬਜ਼ੁਰਗ ਕੀ ਕਰਦੇ ਰਹੇ ਨੇ। ਜਦੋਂ ਇੱਦਾਂ ਦਾ ਸਮਾਂ ਆ ਗਿਆ ਸੀ ਸਿੱਖੀ 'ਤੇ, ਪੰਥ 'ਤੇ, ਪੰਜਾਬ 'ਤੇ, ਫਿਰ ਸਾਡੇ ਪੁਰਖ ਇਕੱਠੇ ਵੀ ਨਹੀਂ ਬੈਠ ਸਕੇ। ਕੁਝ ਕਰਨ ਦੀ ਲੋੜ ਨਹੀਂ ਹੁਣ ਤੁਹਾਨੂੰ, ਕੁਝ ਵੀ ਨਹੀਂ ਕਰਨ, ਸਿਰਫ ਇਕੱਠੇ ਹੋਣ ਦੀ ਲੋੜ ਹੈ, ਬਾਕੀ ਸਭ ਮਸਲੇ ਹੱਲ ਨੇ। ਬਸ ਅਗਲਿਆਂ ਨੇ ਵੇਖ ਲਿਆ ਵੀ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਜੇ ਇਕਜੁੱਟ ਹੋ ਗਏ, ਇਕੱਠੇ ਹੋ ਗਏ ਤੇ ਫਿਰ ਕੋਈ ਮਸਲਾ ਐਸਾ ਨਹੀਂ ਜਿਹੜਾ ਹੱਲ ਨਾ ਹੋਵੇ। ਮੇਰਾ ਇਸ਼ਾਰਾ ਤੁਸੀਂ ਸਮਝੋ, ਗੁਰੂ ਕਿਰਪਾ ਕਰੇ। ਆਹ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰ ਰਹੇ ਨੇ, ਕਹਿੰਦੇ ਸਭ ਤੇ ਊਚ ਪਾਏ ਅਸਥਾਨ, ਫਿਰ ਕਿੱਦਾਂ ਦੀਆਂ ਪ੍ਰਾਪਤੀਆਂ ਹੁੰਦੀਆਂ ਨੇ ਮਾਨਸਿਕ ਤੌਰ ਤੇ, ਅਧਿਆਤਮਿਕ ਤੌਰ ਤੇ, ਸਰੀਰਕ ਤੌਰ ਤੇ, ਔਰ ਕਹਿਣ ਵਿੱਚ ਕੋਈ ਦੋ ਰਾਵਾਂ ਨਹੀਂ, ਬਾਹਰੀ ਤੌਰ ਤੇ ਵੀ ਬੜੇ ਉੱਚੇ ਰੁਤਬੇ ਪ੍ਰਾਪਤ ਹੁੰਦੇ ਨੇ। ਮਹਾਰਾਜ ਕਹਿੰਦੇ ਨੇ ਬਹੁਰ ਨਾ ਹੋਵੇ ਆਵਨ ਜਾਨ, ਇੱਥੋਂ ਤੱਕ ਮਨੁੱਖ ਪਹੁੰਚ ਜਾਂਦਾ ਹੈ, ਮੁੜ ਕੇ ਉਹਦਾ ਆਉਣਾ ਜਾਣਾ ਬੰਦ ਹੋ ਜਾਂਦਾ। ਜਿਹੜੇ ਉੱਚੇ ਸਥਾਨਾਂ ਤੇ ਹੁਣ ਬੈਠੇ ਨੇ, ਮਾਫੀ ਦੇਣੇ, ਕੀ ਇਹਨਾਂ ਦਾ ਆਵਾਗਮਨ ਮੁੱਕ ਗਿਆ? ਕੀ ਇਹ ਮਰਨਗੇ ਨਹੀਂ? ਕੀ ਇਹਨਾਂ ਦਾ ਆਉਣ ਜਾਣ ਨਹੀਂ ਹੋਏਗਾ? ਇਹ ਤਾਂ ਮਰਨਗੇ ਵੀ, ਮਰ ਮਰ ਕੇ ਪਤਾ ਨਹੀਂ ਕੈਸੀਆਂ ਕੈਸੀਆਂ ਜੂਨਾਂ 'ਚ ਪੈਣਾ, ਜਿਹੋ ਜਿਹੇ ਕੰਮ ਕਰਦੇ ਨੇ ਤੁਹਾਨੂੰ ਅੰਦਾਜ਼ੇ ਨੇ। ਪਰ ਸਭ ਤੇ ਉੱਚ ਪਾਇਆ ਸਥਾਨ ਬਹੁਰ ਨਾ ਹੋਵੇ ਆਪਨ ਜਾਨ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਨਾਲ ਜੁੜੋ, ਪਰਮਾਤਮਾ ਦੇ ਗੁਣ ਗਾਓ, ਸ਼ੁਭ ਕਰਮ ਕਰੋ, ਸ੍ਰੇਸ਼ਟ ਕੰਮ ਕਰੋ, ਐਡੇ ਉੱਚੇ ਸਥਾਨ ਤੇ ਪਹੁੰਚ ਜਾਓਗੇ, ਤੁਹਾਡੇ ਵੱਲ ਮੁੜ ਕੇ ਕੋਈ ਜਮਦੂਤ ਵੇਖ ਨਹੀਂ ਸਕੇਗਾ, ਕੋਈ ਧਰਮਰਾਜ ਨਹੀਂ ਵੇਖ ਸਕੇਗਾ, ਮੁੜ ਕੇ ਤੁਹਾਡਾ ਜਨਮ ਮਰਨ ਵੀ ਨਹੀਂ ਹੋਏਗਾ। ਬਹੁਰ ਨਾ ਹੋਵੇ ਆਪਨ ਜਾਨ, ਨਹੀਂ ਬੜਿਆਂ ਬੜਿਆਂ ਨੂੰ ਜੰਮਣਾ ਮਰਨਾ ਪੈਂਦਾ ਹੈ, ਬੜੇ ਬੜੇ ਆਵਾਗਮਨ ਦੇ ਚੱਕਰ 'ਚ ਨੇ। ਜਿਹੜਾ ਮੁੜ ਕੇ ਜੰਮਣ ਮਰਨ 'ਚੋਂ ਮੁਕਤ ਹੋ ਸਕਦਾ ਉਹ ਸਿਰਫ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਨੂੰ ਸਮਝ ਕੇ ਹੀ ਹੋ ਸਕਦਾ। ਸਮਾਪਤੀ ਦੀਆਂ ਪੰਕਤੀਆਂ ਨੇ, ਕਹਿਣ ਲੱਗੇ ਹਰ ਤਨ ਖਾਟ ਚੱਲੈ ਜਨ ਸੋਏ, ਨਾਨਕ ਜਿਸ ਹੈ ਪ੍ਰਾਪਤ ਹੋਏ। ਮਹਾਰਾਜ ਸੱਚੇ ਪਾਤਸ਼ਾਹ ਨਾਨਕ ਨਾਮ ਦੀ ਵਰਤੋਂ ਕਰਦਿਆਂ ਸਮਾਪਤੀ ਕਰ ਰਹੇ ਨੇ, ਕਹਿੰਦੇ ਨੇ ਹਰ ਧਨ ਪਰਮਾਤਮਾ ਦਾ ਨਾਮ ਰੂਪੀ ਧਨ ਖੱਟ ਕੇ ਖਾਟ ਚੱਲੈ ਜਨ ਸੋਏ। ਉਹੀ ਜਨ, ਉਹੀ ਸੇਵਕ ਪਰਮਾਤਮਾ ਦਾ ਨਾਮ ਰੂਪੀ ਧਨ ਖੱਟ ਕੇ ਨਾਲ ਲੈ ਚੱਲੇ ਨੇ, ਨਾਨਕ ਜਿਸ ਹੈ ਪ੍ਰਾਪਤ ਹੋਏ। ਜਿਹਨਾਂ ਨੂੰ ਪ੍ਰਾਪਤ ਹੋਏ ਆਪ, ਜਿਹਨਾਂ ਨੂੰ ਗੁਰੂ ਦਾ ਗਿਆਨ ਪ੍ਰਾਪਤ ਹੋਇਆ, ਗੁਰੂ ਨੇ ਕਿਰਪਾ ਕੀਤੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਇੱਕੋ ਹੀ ਚੀਜ਼ ਨਾਲ ਜਾ ਸਕਦੀ ਹੈ, ਸੇਵਾ ਤੇ ਸਿਮਰਨ, ਕੀਤੀ ਹੋਈ ਭਜਨ ਬੰਦਗੀ, ਕੀਤਾ ਹੋਇਆ ਜਪਿਆ ਹੋਇਆ ਨਾਮ, ਕੀਤੇ ਹੋਏ ਸ਼ੁਭ ਕਰਮ। ਇਸ ਕਰਕੇ ਫਿਰ ਆਹ ਜਿਹੜਾ ਹਰ ਧਨ ਖਾਟ ਚੱਲੈ ਜਨ ਸੋਏ ਹੈ, ਉਹ ਜਨ ਪਰਮਾਤਮਾ ਦਾ ਨਾਮ ਰੂਪੀ ਧਨ ਖੱਟ ਕੇ ਆਪਣੇ ਨਾਲ ਲੈ ਜਾਂਦੇ ਨੇ। ਗੁਰੂ ਕਿਰਪਾ ਕਰਨ, ਗੁਰੂ ਰਹਿਮਤ ਕਰਨ, ਇਹ ਗੱਲ ਸਾਡੀ ਸਮਝ ਵਿੱਚ ਆਏ, ਸਾਡੀ ਪਕੜ ਵਿੱਚ ਆ ਜਾਏ। ਅਸੀਂ ਪ੍ਰਭੂ ਦੀ ਉਸਤਤ ਜਿਹੜੀ ਹੈ ਉਹ ਸਾਵਧਾਨ ਏਕਾਗਰ ਚਿੱਤ ਹੋ ਕੇ ਕਰੀਏ, ਉਸਤਤ ਪਰਮਾਤਮਾ ਦੀ ਕਰੀਏ, ਗੁਣ ਪਰਮਾਤਮਾ ਦੇ ਗਾਈਏ, ਜਿਹਦੇ ਨਾਲ ਅੱਗੇ ਸਾਰੀਆਂ ਬਰਕਤਾਂ ਤੇ ਬਖਸ਼ਿਸ਼ਾਂ ਦੇ ਪਾਤਰ ਬਣਿਆ ਜਾ ਸਕਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਧੰਨਵਾਦ ਆਪ ਸਾਰਿਆਂ ਦਾ, ਬੜੇ ਪਿਆਰ ਨਾਲ ਸਤਿਕਾਰ ਨਾਲ ਆਪ ਜੀ ਨੇ ਹਾਜ਼ਰੀਆਂ ਭਰੀਆਂ ਨੇ ਸਰਵਣ ਕੀਤਾ। ਗੁਰੂ ਤੁਹਾਡੀਆਂ ਹਾਜ਼ਰੀਆਂ ਬੇਟਾ ਬੰਦਰ ਪ੍ਰਵਾਨ ਕਰਨ, ਸਭਨਾਂ ਨੂੰ ਗੁਰਮਤਿ ਦੀ ਸੋਝੀ ਪ੍ਰਾਪਤ ਹੋਵੇ, ਸਾਡੇ ਅੰਦਰੇ ਉਪਦੇਸ਼ ਬਚ ਜਾਏ। ਅਸੀਂ ਜਿੱਥੇ ਆਪਣੇ ਬਾਰੇ ਸੋਚਣਾ, ਉੱਥੇ ਅਸੀਂ ਆਪਣੇ ਥੋੜ੍ਹਾ ਜਿਹਾ ਸਮਾਜ ਬਾਰੇ ਵੀ ਸੋਚੀਏ, ਆਪਣੀ ਕੌਮ ਬਾਰੇ ਵੀ ਸੋਚੀਏ, ਆਪਣੇ ਕੌਮ ਦੇ ਭਵਿੱਖ ਬਾਰੇ ਵੀ ਸੋਚੀਏ। ਇਹਦੇ ਨਾਲ ਹੀ ਆਪਣੀ ਚੜ੍ਹਦੀ ਕਲਾ ਹੋਣੀ ਹੈ, ਇਹਦੇ ਨਾਲ ਹੀ ਪੰਥ ਦੀ ਚੜ੍ਹਦੀ ਕਲਾ ਹੋਣੀ ਹੈ। ਨਾਨਕ ਨਾਮ ਚੜ੍ਹਦੀ ਕਲਾ।
तेरे भाने सरबत का भला। फिर गुरु खेडा बरताएगा धनबाद कुल चुक दी माफी आओ। अखीरलियां दो पंक्तियां दे पाठ करके फतेह दी सांझ पाइए। आनंद साहब दे पाठ भी जुड़िए जी। हर तन खाट चलै जन सोए, नानक जिसह प्राप्त होए।